ਸ਼ਸ਼ੀਕਾ ਮੈਂ ਨਾਮ ਰਸ਼ਮੀ ਹੈ ਸਾਡਾ ਸਰਟੀਫਿਕੇਸ਼ਨ ਹੈਗਾ ਮਿਸਟਰ ਗੁਰਵਿੰਦਰ ਸਿੰਘ ਜਿਨ੍ਹਾਂ ਨੇ ਸਾਡੇ ਤੋਂ 7 ਦਿਨ ਪਹਿਲਾਂ ਮੇਰੀ ਗੈਸਟ ਬਾਇਓ ਸਰਜਰੀ ਕਰਵਾਈ ਹੈ ਅੱਜ ਅਸੀਂ ਉਹਨਾਂ ਦਾ ਐਕਸਪੀਰੀਅੰਸ ਸ਼ੇਅਰ ਕਰਾਂਗੇ ਸ਼ਸ਼ੀਕਾ ਸਰ ਸ਼ਸ਼ੀਕਾ ਸਰ ਤੁਹਾਡੀ ਏਜ ਕਿੰਨੀ ਹੈ ਮੇਰੀ ਅਰਾਊਂਡ 48 ਹੈ 48 ਸਰ ਕੀ ਕੰਮ ਕਰਦੇ ਤੁਸੀਂ ਮੈਂ ਟਰੱਕ ਦਾ ਚਲਾ ਰਿਹਾ ਮੈਂ ਦਾ ਤੋਂ ਜੁੜੇ ਸੀ ਅੱਛਾ ਜੀ ਸਰ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਬਰਾਮਾ ਮੋਗੇ ਜਿਹੜੇ ਪਿੰਡ ਕੋਲਿਆ ਕੋਲ ਅੱਛਾ ਜੀ ਤੁਸੀਂ ਹੁਣ ਕੈਨੇਡਾ ਤੋਂ ਆਏ ਹੋ ਕੈਨੇਡਾ ਕੋਲ ਤੋਂ ਅੱਛਾ ਜੀ ਤੁਹਾਨੂੰ ਜੰਮੂ ਹਸਪੀਟਲ ਬਾਰੇ ਕਿੱਥੋਂ ਪਤਾ ਲੱਗਿਆ ਇਹ ਮੈਂ ਉੱਥੇ ਆਪਣੇ ਗੋਂਦਾ ਪੰਜਾਬ ਤੇ ਐਡ ਵੀ ਚੱਲਦੀ ਇੱਕ ਜੀ ਟੀਵੀ ਤੇ ਚੱਲਦੀ ਆ ਉਹਦੇ ਤੋਂ ਵੀ ਲੱਗਾ ਇੱਕ ਆਪਣੇ ਉੱਥੇ ਕੈਮਰਾ ਆਏ ਕੋਈ ਉਹਨੇ ਜਾਣਕਾਰੀ ਦਿੱਤੀ ਸੀ ਉੱਥੋਂ ਪਤਾ ਲੱਗਿਆ ਅੱਛਾ ਜੀ ਤੁਹਾਨੂੰ ਕੀ ਕੀ ਦਿੱਕਤਾਂ ਸੀਗੀਆਂ ਕਿ ਤੁਹਾਨੂੰ ਲੱਗੇ ਤੁਹਾਨੂੰ ਆਪਰੇਸ਼ਨ ਦੀ ਲੋੜ ਹੈਗੀ ਆ ਇਹ ਮੈਨੂੰ ਇੱਕ ਤਾਂ ਸ਼ੂਗਰ ਬਹੁਤ ਜ਼ਿਆਦਾ ਦੇ ਰਹੀ ਸੀ ਜੀ ਡਾਕਟਰ ਵੀ ਗੋਲੀਆਂ ਦੇ ਰਹੇ ਆ ਖੰਭ ਚੁੱਕੇ ਸੀ ਜੀ ਯਾਨੀ ਇਹ ਮੇਰੀ ਹੁਣ ਪੇਮੈਂਟ ਤੱਕ ਕੁਝ ਦਿਨ ਪਹਿਲਾਂ ਟੈਸਟ ਕਰਾ ਸੀ ਜੇ ਮੇਰੀ ਪਿਛਲੇ 3 ਮਹੀਨੇ ਦੀ ਕੰਟੀਨਿਊਸ 10 ਆ ਰਹੀ ਸੀ ਜਿਹੜੀ ਕਿ ਕੈਨੇਡਾ ਦੇ ਹਿਸਾਬ ਨਾਲ 5.8 ਕਹੀ ਗਈ ਆ ਅੱਛਾ ਜੀ ਤੇ ਹੁਣ ਮੈਂ ਜਦੋਂ ਦੀ ਸਰਜਰੀ ਕਰੀ ਉਸ ਤੋਂ ਬਾਅਦ ਮੈਂ ਗੋਲੀ ਨਹੀਂ ਲਈ ਜੀ ਹਾਂਜੀ ਹੁਣ ਤੁਹਾਡੀ ਸ਼ੂਗਰ ਕੰਟਰੋਲ ਹੈਗੀ ਅੱਜ ਕਿਤੇ ਤੇ ਬਿਲਕੁਲ ਕੰਟਰੋਲ ਸੀ ਠੀਕ ਹੈ ਸਰ ਤੁਹਾਨੂੰ ਇੱਕ ਹਫਤੇ ਵਿੱਚ ਤੁਹਾਡਾ ਕਿੰਨਾ ਵੇਟ ਘਟ ਗਿਆ ਤਕਰੀਬਨ 5-6 ਕਿਲੋ ਦੇ ਨੇ ਘਟ ਗਿਆ ਅੱਛਾ ਤੁਹਾਡਾ ਆਪਰੇਸ਼ਨ ਤੋਂ ਪਹਿਲਾਂ 121 ਕਿਲੋ ਵਜ਼ਨ ਸੀਗਾ ਯਾ 121 ਕਿਲੋ ਆਂ ਜੀ ਜੇ ਨਾ ਆਪਾਂ ਉਹਨਾਂ ਨੂੰ ਬਾਤ ਕੀਤਾ ਉਹ ਸੇਮ ਟ੍ਰੈਕ ਛੁੱਟਣਾ ਉਹਨਾਂ ਨੇ 17 ਰਹਿ ਗਿਆ 5 ਕਿਲੋ ਦਾ ਉਹਨਾਂ ਨੇ ਫਰਕ ਪੈ ਗਿਆ ਅੱਛਾ ਜੀ ਅੱਜ ਮੈਂ ਉਹਨੂੰ ਪੈਂਟ ਸਾਧਨਾ ਕੀਤਾ ਤਾਂ ਮੇਰਾ ਤਕਰੀਬਨ ਜਿੰਨਾ ਦਾ ਮੈਂ ਪਹਿਲਾਂ ਦੇ ਹਿਸਾਬ ਨਾਲ 7-8 ਕਿਲੋ ਦਾ ਫਰਕ ਰੇਂਜ ਫਰਕ ਹੈ ਜੀ ਤਾਂ ਇੱਕ ਹਫਤਾ ਹੋ ਗਿਆ ਆਪਰੇਸ਼ਨ ਕਰਨ ਦਾ ਕੋਈ ਦਿੱਕਤ ਤਾਂ ਨਹੀਂ ਆਈ ਨਹੀਂ ਕੋਈ ਦਿੱਕਤ ਨਹੀਂ ਤੁਸੀਂ ਬਿਲਕੁਲ ਕੰਫਰਟੇਬਲ ਹੋ ਬਿਲਕੁਲ ਜੀ ਅੱਛਾ ਜੀ ਤੁਸੀਂ ਵਾਪਸ ਕਦੋਂ ਜਾ ਰਹੇ ਹੋ ਆਪਣੀ ਕੰਟਰੀ ਵਾਪਸ ਮੈਂ ਜਾ ਰਹੇ ਹਾਂ 14 ਤਰੀਕ ਨੂੰ 14 ਤਰੀਕ ਨੂੰ ਨਹੀਂ ਤੁਸੀਂ ਬਿਲਕੁਲ ਫਿੱਟ ਹੋ ਤਾਂ ਨਾਲ ਤੁਸੀਂ ਇੰਨਾ ਟਰਵਲ ਕਰ ਲੋਗੇ ਨਹੀਂ ਕੋਈ ਪ੍ਰੋਬਲਮ ਨਹੀਂ ਵਧੀਆ ਜਾ ਕੇ ਮੈਂ ਤਾਂ ਡਰਾਈਵਰ ਵੇਟ ਕਰਦਾ ਜਾ ਕੇ ਟਰੱਕ ਤੇ ਜੰਮਾ ਹੀ ਬਹੁਤ ਸਾਰੇ ਲੋਕੀ ਮੁੰਡਾ ਆਪਣੇ ਨਾਲ ਰਹਿੰਦੇ ਆ ਪਰ ਡਾਕਟਰ ਆਪਰੇਸ਼ਨ ਨਾਲ ਤੁਸੀਂ ਛੋਟਾ ਜਿਹਾ ਮੈਸੇਜ ਤੋਂ ਵੀ ਮੁਝੇ ਲੋਕਾਂ ਨੂੰ ਕਿ ਉਹਨਾਂ ਨੂੰ ਆਪਰੇਸ਼ਨ ਕਰਾਉਣਾ ਚਾਹੀਦਾ ਜਦੋਂ ਤੁਸੀਂ ਇੰਨੀ ਦੂਰੋਂ ਇਕੱਲੇ ਆ ਕੇ ਆਪਰੇਸ਼ਨ ਕਰਾ ਲਿਆ ਇਹ ਮੈਂ ਕੈਨੇਡਾ ਤੋਂ ਆ ਕੇ ਇਕੱਲੇ ਨੇ ਕਰਾ ਲਈ ਇਹਦੇ 'ਚ ਕੋਈ ਨਹੀਂ ਇੱਥੇ ਇਕੱਲਾ ਵੀ ਜਾਣਾ ਆਉਂਦਾ ਇੱਥੇ ਅਤੇ 10-15 ਦਿਨ ਦਾ ਪੀਰੀਅਡ ਹੈਗਾ ਜੇ ਨੋਰਮਲ ਬੰਦੇ ਨੇ ਜਾਣਾ ਨਹੀਂ 10 ਦਿਨ 'ਚ ਵੀ ਮੁੜ ਸਕਦਾ ਬੰਦਾ ਆਪਰੇਸ਼ਨ ਕਰਾ ਕੇ ਤੇ ਇਹਦੇ 'ਚ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਕੋਈ ਡਰਨ ਵਾਲੀ ਗੱਲ ਨਹੀਂ ਬੇਫਿਕਰ ਹੋ ਕੇ ਕਰਾਉਣਾ ਚਾਹੀਦਾ ਤੁਹਾਨੂੰ ਸਾਡੇ ਹਸਪੀਟਲ ਦੀ ਸਰਵਿਸਿਜ਼ ਡਾਕਟਰ ਸਾਹਿਬ ਦੀਆਂ ਸਰਵਿਸਿਜ਼ ਸਟਾਫ ਕਿੱਦਾਂ ਦਾ ਲੱਗਿਆ ਤਾਂ ਕੋਈ ਦਿੱਕਤ ਤਾਂ ਨਹੀਂ ਆਈ ਤੁਹਾਡੇ ਸਟੇ ਨਹੀਂ ਨਹੀਂ ਮੈਨੂੰ ਟੋਰਾਂਟੋ ਦੀ ਤੇ ਇੱਥੋਂ ਕੋਈ ਦਿੱਕਤ ਦੀ ਪ੍ਰੋਬਲਮ ਨਹੀਂ ਲੱਗੀ ਜਿਵੇਂ ਆ ਕੇ ਇੱਥੇ ਕੈਨੇਡਾ 'ਚ ਬਹੁਤ ਕੈਨੇਡਾ ਤੋਂ ਆ ਕੇ ਇੱਥੇ ਬਹੁਤ ਸੰਘਰਸ਼ ਕਰਨਾ ਪੈਂਦਾ ਹੋਰ ਹਸਪਤਾਲ 'ਚ ਜਾ ਕੇ ਪਰ ਮੈਨੂੰ ਇੱਥੇ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਜੇ ਕੋਈ ਕੰਪਲੇਂਟ ਹੋ ਜਾਏ ਪ੍ਰੋਪਰ ਸਰਟੀਫਾਈ ਹੋ ਤੁਸੀਂ ਸਾਰੀ ਸਰਵਿਸਿਜ਼ ਨਾਲ ਸੈਟੀਸਫਾਈ ਹੋ ਹਾਂਜੀ ਬਿਲਕੁਲ ਜੀ ਥੈਂਕ ਯੂ ਸੋ ਮਚ ਤੁਹਾਡਾ ਐਕਸਪੀਰੀਅੰਸ ਸ਼ੇਅਰ ਕਰਨ ਲਈ ਆਲ ਦਾ ਬੈਸਟ ਓਕੇ ਓਕੇ